ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਸਾਰਿਆਂ ਦਾ ਸਵਾਗਤ ਹੈ ਆਪਣੀ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਪਹੁੰਚੇ ਹਾਂ ਜੀ ਅੰਮ੍ਰਿਤਸਰ। ਇੱਥੇ ਆਪਾਂ ਨੇ 2023 ਮਾਡਲ ਬੁੱਲ ਕੰਪਨੀ ਦਾ ਲੋਡਰ ਆ, ਉਹਦੇ ਵਿੱਚ ਏਸੀ ਫਿਟਿੰਗ ਕੀਤਾ। ਤੇ ਅੱਜ ਆਪਾਂ ਨੇ ਇਹਦੇ ਵਿੱਚ ਇੱਕ ਨਵੀਂ ਚੀਜ਼ ਐਡ ਕੀਤੀ ਆ, ਜਿਹੜੀ ਇਹਦੀ ਬੈਲਟ ਹੈ ਉਹ ਆਪਾਂ ਨੇ 6 PK ਕਰਤੀ। ਪਹਿਲਾਂ ਆਪਾਂ ਇਹਦੇ ਵਿੱਚ B ਬੈਲਟ ਪਾਉਂਦੇ ਸੀ, ਹੁਣ ਆਪਾਂ ਇਹਦੇ ਵਿੱਚ 6 PK ਝਿਰੀਆਂ ਵਾਲੀ ਬੈਲਟ ਪਾਉਣ ਲੱਗੇ। ਤੇ ਇਹਦੀ ਕੂਲਿੰਗ ਕੋਇਲ ਆ ਉਹ ਵੀ ਆਪਾਂ ਨੇ ਡਬਲ ਕਰਤੀ, ਉਹ ਇੱਕ ਕੋਇਲ ਦੇ ਵਿੱਚ 2 ਕੋਇਲਾਂ ਨੇ। ਬਾਕੀ ਜਿਵੇਂ ਤੁਹਾਨੂੰ ਪਤਾ ਹੀ ਆ, ਆਪਾਂ ਆਲ ਓਵਰ ਇੰਡੀਆ ਦੇ ਵਿੱਚ ਸਰਵਿਸ ਦਿੰਦੇ ਹਾਂ। ਜੇ ਮੇਰੇ ਕਿਸੇ ਵੀਰ ਨੇ ਕੋਈ ਟਰੱਕ, ਬੱਸ, ਲੋਡਰ, JCB ਜਾਂ ਕੋਈ ਵੀ ਨੌਨ AC ਕਾਰ ਆ, ਉਹਦੇ ਵਿੱਚ AC ਫਿਟਿੰਗ ਕਰਵਾਉਣਾ ਤਾਂ ਸਾਡੇ ਨਾਲ ਕੰਟੈਕਟ ਕਰਿਓ। ਸਾਡਾ ਮੋਬਾਈਲ ਨੰਬਰ ਹੈ ਜੀ 7249 01000। ਤੇ ਜਿਹੜੀਆਂ ਕਰਲੋਸਕਰ ਇੰਜਨ ਦੇ ਵਿੱਚ ਮਸ਼ੀਨਾਂ ਨੇ, ਜਿਵੇਂ ਕੈਟ, ਕੈਸ਼ ਜਾਂ ਪੋਕਲੈਨ ਹੋ ਗਈ, ਉਹਦੀ ਫੀਟਿੰਗ ਨੂੰ ਲੱਗਦੇ ਨੇ ਜੀ 4 ਘੰਟੇ। ਤੇ ਜਿਹੜੀਆਂ JCB ਮਸ਼ੀਨਾਂ ਜਿਵੇਂ 3DX ਹੋ ਗਈ, JCB ਇੰਜਨ ਦੇ ਵਿੱਚ ਮਸ਼ੀਨਾਂ ਨੇਗੀਆਂ, ਤੇ ਉਹਦੀ ਫੀਟਿੰਗ ਨੂੰ ਸਿਰਫ 45 ਮਿੰਟ ਲੱਗਦੇ ਆ। ਜੇ ਮੇਰੇ ਕਿਸੇ ਵੀ ਵੀਰ ਨੇ ਕੋਈ AC ਫਿਟਿੰਗ ਕਰਵਾਉਣਾ ਤਾਂ ਸਾਡੇ ਨਾਲ ਕੰਟੈਕਟ ਜ਼ਰੂਰ ਕਰਿਓ।